सत श्री अकाल जी। आसे पासे दा ताणा बुणा समाजिक इन्ना का बिगड़िया पिया, जिवें तुसीं देखदे हो कि कुड़ियां मुंडियां दे नाल किवें फिरी जांदियां ने। हालांकि प्रेम प्यार वाला चक्कर तां पुराने समय च वी सी, पर जिहड़ी शर्म हुण लाई हुई आ उह लगदा पहलां कदे नहीं इह जिहा कुछ देखण नूं मिलिया। कुड़ियां दे जे कह दो वी तुसीं आह की पाया तां कहिंदियां कमेंट क्यों करदे होंगे, साडे कपड़िआं नूं लै के सानूं आज़ादी आ। पर दूजे पासे देखिया जावे उहनां दा जिहड़ा बिहेवियर आ उहनूं तुसीं देखो तां उहनूं लै के वी कहिंदे ने कि बोलण दी आज़ादी है, फिर की होया, ऐं तुसीं किवें कह सकदे होंगे। तीजी गल आ जाती है फिर रहन सहन नूं लैके। रहन सहन हुण मेरा वैसे लाइफ स्टाइल ते नहीं बल्कि उन्हां ते है कि रिश्ते किस तरह दे नाल बिगड़ रहे ने। ते जदों कानून किते माड़ी जी गल कह दिंदा है वी ठीक है जी तुसीं ऐ दो जने इकट्ठे रह सकदे हो, तां उदू बाद इन्हां कोल लोकां कोल बहाना किवें मिल जांदा है। अज मैं इहदे ते इक कोर्ट दी टिप्पणी तुहानूं दसण लग्गिआं, ते टिप्पणी कहा जावे बेहद खास है ते बेहद उन्हां लोकां लई वी है जिन्हां नूं इह लगदा वी यार लिविंग रिलेशनशिप नूं कोर्टां भी कुछ नहीं कहिंदियां हैगियां ते असीं जिवें मर्जी रही चलो। कोर्ट ने साफ तौर ते इतराज़ जताया, उह कहिंदे लिविंग रिलेशनशिप दे असीं खिलाफ़ नहीं पर नजायज़ संबंधां दे हक च वी नहीं हैगे। इस चीज़ नूं कह के उहनां नूं उन्नी पैरीं वापस करता है। हुण गल इह कि लोक शायद इस चीज़ तों समझण दी कोशिश ही नहीं कर रहे कि जेकर जिवें कहिंदे हुंदे ने ना वी उधार इक सुविधा है हक नहीं, तो उस चीज़ तरह के नाल जे देखा जाए जिहड़े हालात ताणा बुणा हुण उलझा होया उहदे विच कुड़ियां ने सारिया नहीं कहिंदे क्योंकि बहुत सारे साडियां बीबियां भैणां इहो जिहियां भी ने जिहड़ियां पता नहीं किन्ने किन्ने कॉम्प्रोमाइज़ करके कहो जिहे औखियां सिचुएशनां च रहिंदियां ने, किवें उह तरक्की करदियां ने, किवें उह औखी घर पालदियां ने। पर कई इहो जिहियां भी हैगियां ने जिहदे नाल जिवें मैं कहिंदा हुंदा अक्सर कि विआह किसी होर नाल, नज़ारे किसी होर नाल, ते जदों इस तरह की गल आउंदी आ तां घर वाले दा जिहड़ी व्याही हुई है घर वाले दा गुस्सा लाजमी जी गल हुंदी आ, फिर उहनूं कहिंदे सानूं खतरा इह सानूं कितें मार ना दे। हुण इह गल जिहड़ी मैं करन लग्गिआं ਇਹ ਹਾਈ ਕੋਰਟ ਨੇ ਜੇ ਕਿਹਾ ਜਾਵੇ ਟਿੱਪਣੀ ਕਰੀ, ਇਹ ਮਾਮਲਾ ਵੀ ਤੁਹਾਨੂੰ ਪੂਰਾ ਦੱਸਦਾ। ਲੇਟੈਸਟ ਲੀਡ ਨੇ ਛਾਪਿਆ ਕਿ ਹਾਈ ਕੋਰਟ ਨੇ ਸਮਾਜ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਅਹਿਮ ਫੈਸਲਾ ਸੁਣਾਇਆ। ਦਰਅਸਲ ਇੱਕ ਮਹਿਲਾ ਅਤੇ ਉਸਦਾ ਲਿਵਿਨ ਪਾਰਟਨਰ ਯਾਨੀ ਕਿ ਉਹਦਾ ਪ੍ਰੇਮੀ ਜਿਹੜਾ ਉਹਦੇ ਵੱਲੋਂ ਇੱਕ ਪਟੀਸ਼ਨ ਲਾਈ ਜਾਂਦੀ ਹੈ ਅਤੇ ਆਪਦੇ ਨਾਲ ਇਕੱਠੇ ਰਹਿਣ ਨੂੰ ਲੈ ਕੇ ਸੁਰੱਖਿਆ ਮੰਗੀ ਜਾਂਦੀ ਹੈ। ਜਿਵੇਂ ਆਮ ਲਵਰ ਮੰਗਦੇ ਨੇਗੇ ਪ੍ਰੇਮੀ ਪ੍ਰੇਮਿਕਾਵਾਂ ਦੇ ਜਿਹੜੇ ਜੋੜੇ ਆਉਂਦੇ ਨੇਗੇ ਹਾਈ ਕੋਰਟਾਂ ਦੇ ਵਿੱਚ ਆ ਕੇ ਸੁਰੱਖਿਆ ਮੰਗਦੇ ਨੇ, ਹਾਲਾਂਕਿ ਉਹਨਾਂ ਦਾ ਤਾਂ ਹੁੰਦਾ ਇਹ ਹੈ ਵੀ ਉਹ ਬਾਲਗ ਨੇ ਅਤੇ ਉਹ ਵਿਆਹ ਕਰਾ ਲੈਂਦੇ ਨੇ, ਉਦੋਂ ਬਾਅਦ 'ਚ ਸੁਰੱਖਿਆ ਮੰਗਦੇ ਨੇ, ਪਰ ਇਹ ਕਹਿੰਦੇ ਵੀ ਸਾਨੂੰ ਲਿਵਿੰਗ ਵਾਸਤੇ ਵੀ ਸੁਰੱਖਿਆ ਦੇ ਦਿਓ। ਇਹ ਮਾਮਲਾ ਕਹਿੰਦੇ ਕਿਉਂਕਿ ਮਹਿਲਾ ਨੇ ਆਪਦੇ ਪਤੀ ਤੋਂ ਖਤਰਾ ਜਿਤਾਇਆ ਸੀ, ਜਿਹਦੇ ਪਟੀਸ਼ਨ ਦੇ ਵਿੱਚ ਕੋਰਟ ਦੇ ਵਿੱਚ ਸੁਣਵਾਈ ਕਰਦੇ ਹੋਏ ਯਾਚਿਕਾ ਦੇ ਵਿੱਚ ਕਹਿੰਦੇ ਨੇ ਯਾਚਿਕਾ ਨੂੰ ਇਹ ਕਹਿੰਦੇ ਹੋਏ ਖਾਰਜ ਕਰਤਾ ਕਿ ਦੇਸ਼ ਦਾ ਸਮਾਜਿਕ ਤਾਣੇ ਬੁਣੇ ਦੀ ਕੀਮਤ 'ਤੇ ਲਿਵਿੰਗ ਰਿਲੇਸ਼ਨਸ਼ਿਪ ਨੂੰ ਅਨੁਮਤੀ ਨਹੀਂ ਦਿੱਤੀ ਜਾ ਸਕਦੀ। ਉਹ ਕਹਿੰਦੇ ਵੀ ਸਮਾਜਿਕ ਢਾਂਚਾ ਵਾਂਚਾ ਦੇਖਦੇ ਹੋਏ ਲਿਵਿੰਗ ਰਿਲੇਸ਼ਨਸ਼ਿਪ ਨੂੰ ਕਦੇ ਵੀ ਪਰਮਿਸ਼ਨ ਨਹੀਂ ਅਸੀਂ ਦੇ ਸਕਦੇ। ਹਾਲਾਂਕਿ ਜਸਟਿਸ ਰੇਨੂ ਅਗਰਵਾਲ ਦੀ ਬੈਂਚ ਨੇ ਅੱਗੇ ਸਪਸ਼ਟ ਕੀਤਾ ਕਿ ਕੋਰਟ ਲਿਵਿੰਗ ਰਿਲੇਸ਼ਨਸ਼ਿਪ ਦੇ ਖਿਲਾਫ਼ ਨਹੀਂ ਹੈ ਪਰ ਅਵੈਧ ਸੰਬੰਧਾਂ ਦੇ ਖਿਲਾਫ਼ ਜ਼ਰੂਰ ਹੈ। ਕੋਰਟ ਨੇ ਯਾਚਿਕਾ ਦਾ ਯਾਨੀ ਕਿ ਪਟੀਸ਼ਨ ਦਾਇਰ ਕਰਨ ਵਾਲੀ ਮਹਿਲਾ ਦੀ ਉਮਰ 37 ਸਾਲ ਹੈ ਜਿਹੜੀ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹੈ ਅਤੇ ਆਪਦੇ ਪੁਰਸ਼ ਪਾਰਟਨਰ ਦੇ ਨਾਲ ਇਹ ਕਹਿ ਕੇ ਯਾਚਿਕਾ ਦਾਇਰ ਕਰਦੀ ਹੈ ਕਿ ਉਹਦੇ ਵਿਆਹ ਨਹੀਂ ਹੋਇਆ ਪਰ ਫਿਰ ਵੀ ਉਹ ਸਵੈ ਇੱਛਾ ਦੇ ਨਾਲ ਆਪਦੇ ਲਿਵਿੰਗ ਪਾਰਟਨਰ ਦੇ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਆਈ ਹੈ ਅਤੇ ਉਹਦੇ ਨਾਲ ਰਹਿਣਾ ਚਾਹੁੰਦੀ ਹੈ ਅਤੇ ਉਹਨੂੰ ਆਪਦੇ ਪਤੀ ਤੋਂ ਖਤਰਾ ਹੈ। ਹੁਣ ਗੱਲ ਇਹ ਕਿ ਇਹਦੇ ਵਾਸਤੇ ਉਹਨੂੰ ਅਤੇ ਉਹਦੇ ਪਾਰਟਨਰ ਨੂੰ ਇੱਕ ਇਕੱਠੇ ਰਹਿਣ ਨੂੰ ਲੈ ਕੇ ਸੁਰੱਖਿਆ ਦਿੱਤੀ ਜਾਵੇ। ਹੁਣ ਇਹਦੇ ਵਿੱਚ ਸਾਫ਼ ਤੌਰ 'ਤੇ ਪਤਾ ਲੱਗਦਾ ਵੀ ਇਹ ਸੁਰੱਖਿਆ ਲੈਣ ਦੇ ਨਾਲ ਨਾਲ ਇਹ ਮਨਸ਼ਾ ਦੇ ਨਾਲ ਵੀ ਆਏ ਸੀ ਵੀ ਜੇ ਕੋਰਟ ਨੇ ਕਹਿਤਾ ਵੀ ਠੀਕ ਹੈ ਇਹਨਾਂ ਨੂੰ ਸੁਰੱਖਿਆ ਦਿੱਤੀ ਜਾਵੇ ਯਾਨੀ ਕਿ ਕਿਤੇ ਨਾ ਕਿਤੇ ਇਹ ਵੀ ਪਰਮਿਟ ਹੋ ਜੂਗਾ ਕਿ ਹਾਂ ਇਹ ਇਕੱਠੇ ਰਹਿ ਸਕਦੇ ਨੇ। ਹੁਣ ਦੇਖੋ ਤੁਸੀਂ ਘੁਮਾਂਤਰੀਆਂ ਗੱਲਾਂ ਕਿੱਥੋਂ ਕੱਢਦੇ ਨੇ ਇਹ ਲੋਕ, ਪਰ ਗੱਲ ਇਹ ਵੀ ਕੋਰਟ ਨੇ ਵੀ ਸਪਸ਼ਟ ਕਰਤਾ। ਇਲਾਹਾਬਾਦ ਹਾਈ ਕੋਰਟ ਦਾ ਇਹ ਫੈਸਲਾ ਹੈ, ਉੱਥੇ ਇਹ ਮਾਮਲਾ ਜਦੋਂ ਸਾਹਮਣੇ ਆਉਂਦਾ ਅਤੇ ਜੱਜ ਸਾਹਿਬਾਨ ਨੇ ਸਾਫ਼ ਤੌਰ 'ਤੇ ਕਿਹਾ ਕਹਿੰਦੇ ਅਸੀਂ ਨਜਾਇਜ਼ ਸੰਬੰਧਾਂ ਨੂੰ ਨਹੀਂ ਬੜਾਵਾ ਦੇ ਰਹੇ ਵੀ ਇੱਕ ਪਾਸੇ ਦਾ ਤੇਰਾ ਵਿਆਹ ਹੋਇਆ ਹੋਇਆ ਦੂਜੇ ਨਾਲ ਤੂੰ ਵੈਸੇ ਰਹਿ ਰਹੀ ਹਾਂ, ਜਦੋਂ ਪਹਿਲਾਂ ਵਾਲੇ ਨੂੰ ਡਿਵੋਰਸ ਨਹੀਂ ਦਿੱਤਾ ਦੂਜੇ ਨਾਲ ਤੂੰ ਨਜਾਇਜ਼ ਤੌਰ 'ਤੇ ਕਿਵੇਂ ਰਹਿ ਸਕਦੀ ਹੈ। ਹੁਣ ਲਿਵਿੰਗ ਰਿਲੇਸ਼ਨਸ਼ਿਪ ਦੇ ਨਾਂ 'ਤੇ ਐਡਾ ਵੱਡਾ ਤਾਣਾ ਬੁਣਾ ਉਲਝਿਆ ਹੋਇਆ ਤੁਸੀਂ ਸਮਝ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਹੁਤ ਸਾਰੀਆਂ ਮਹਿਲਾਵਾਂ ਜਿਹੜੇ ਪੁਰਸ਼ ਪ੍ਰਤਾੜਿਤ ਰਹਿੰਦੇ ਨੇ। ਤਾਂ ਇਹ ਚੀਜ਼ ਨੂੰ ਤੁਸੀਂ ਵੀ ਦੱਸਿਓ ਵੀ ਕਿ ਸੱਚਿਓਂ ਇਹੋ ਜਿਹਾ ਹੈਗਾ ਜਾਂ ਫਿਰ ਇਕੱਲਾ ਇੱਥੇ ਵਾਲਾ ਸੀਨ ਸੀ ਜਿਹੜਾ ਮੈਂ ਪੜ੍ਹ ਕੇ ਸੁਣਾਇਆ ਕਿ ਆਮ ਤੌਰ 'ਤੇ ਕੀ ਮਹਿਲਾਵਾਂ ਅਜਿਹੀਆਂ ਚੀਜ਼ਾਂ ਦਾ ਨਜਾਇਜ਼ ਫਾਇਦਾ ਉਠਾਉਂਦੀਆਂ ਨੇ ਅਤੇ ਬਹੁਤ ਸਾਰੀਆਂ ਉਹਨਾਂ ਮਹਿਲਾਵਾਂ ਨੂੰ ਸਲੂਟ ਵੀ ਹੈ ਜਿਹੜੀਆਂ ਪਤਾ ਨਹੀਂ ਲੱਖ ਪਰੇਸ਼ਾਨੀਆਂ ਦੇ ਵਿੱਚ ਆਪਦਾ ਘਰ ਪਰਿਵਾਰ ਵੀ ਚਲਾਉਂਦੀਆਂ ਨੇ, ਮਿਹਨਤਾਂ ਵੀ ਕਰਦੀਆਂ ਨੇ, ਤਰੱਕੀਆਂ ਵੀ ਕਰਦੀਆਂ ਨੇਗੀਆਂ। ਪਰ ਇੱਕ ਪਾਸੇ ਇਹੋ ਜਿਹੀਆਂ ਵੀ ਨੇ ਜਿਹੜੀਆਂ ਕਹਿੰਦੀਆਂ ਅਸੀਂ ਆਪਦੇ ਪ੍ਰੇਮੀ ਦੇ ਨਾਲ ਆਸ਼ਕ ਦੇ ਨਾਲ ਰਹਿਣਾ ਅਤੇ ਸਾਨੂੰ ਪਰਮਿਸ਼ਨ ਦਿੱਤੀ ਜਾਵੇ।